ਕੀ ਆ ਮਸਲਾ? ਹੈਲੋ ਫੈਨਸ, ਪੜ ਕੇ ਰੱਖ ਸ਼ਾਬਾਸ਼। ਉਹ ਹੁਣ ਤਾਂ ਹੁਣ ਭਰਨ ਦੇ, ਮੈਨੂੰ ਪਤਾ ਹੁੰਦਾ ਮੈਂ ਤਾਂ ਪੁੱਛਣਾ ਜੀ ਨਾ ਪਿੰਡ ਨਾ ਦਾ ਸੀ ਕਿ ਦੰਦਾ ਹਟਾ ਕਰਾਚੀ ਤਾਂ ਬੋਲ ਮਾੜਾ ਕਰਾਚੀ ਕਰਾਚੀ ਉਹਦੇ ਲਈ ਚਾਚੂ ਹੋਣੀ ਵੀ ਤੇਰੀ ਗੱਲਾਂ ਸੁਣ ਕੇ ਹੈਰਾਨ ਹੋਣਦੇ ਕੀ ਕਹਿੰਦੇ ਨਹੀਂ ਅਸੀਂ ਇਹਦੀਆਂ ਗੱਲਾਂ ਸੁਣਦੇ ਰਹਿੰਦੇ ਸਾਡੇ ਕੋਲ ਹੀ ਰਹਿੰਦਾ ਇਹ ਬੜੀਆਂ ਨੇ ਛੱਡਦਾ ਲੰਬੀਆਂ ਲੰਬੀਆਂ ਇਹਦੀਆਂ ਛੱਡੀਆਂ ਹੋਈਆਂ ਤਾਂ ਬਸ ਛੱਡਦੇ ਆਪ ਛੱਡਿਆ ਜਾਂਦਾ ਸੁਬਾਹ ਕੇ ਬਾਦਲ ਹੋਏ ਤੇ ਲੱਗਦਾ ਵੀ ਥਾ ਕਿ ਬਾਰਿਸ਼ ਆਏਗੀ वेलकम अस्सलाम वालेकुम दोस्तों, मैं अब्दुल्ला दारा, उम्मीद करता हूँ कि आप सब खैरियत से जा रहे हैं, खुश रहें, बात रहे हैं। इसी दुआ के साथ आज का ब्लॉग करते हैं जी स्टार्ट। जिन दोस्तों ने अभी तक हमारे यूट्यूब चैनल सब्सक्राइब नहीं किया वो हमारे चैनल को सब्सक्राइब कर लें, वीडियो को लाइक और शेयर जरूर कीजिएगा। सो फ्रेंड, टाइम हो गया जी 12 बजे का, मैं जा रहा हूँ शॉप पर। अहमद साहब मेरे आगे जा रहा है, छोटा सा बच्चा अहमद। अस्सलाम वालेकुम। क्या हाल है? कहाँ से? स्कूल से आ रहे हो? कैसा गुजरा आज स्कूल में दिन? अच्छा गुजरा, अच्छी अच्छी पढ़ाई की है? हम कल सबक भी याद कर दी, नहीं तो टीचर ने मारना। सो बच्चे स्कूल से आ रहे हैं, मैं अभी काम पे अपने जा रहा हूँ वैसे। सो फ्रेंड्स, शॉप पे पहुँचे हुए हैं जी, काफ़ी देर से बैठे हुए हैं, कस्टमर तो कोई इतने आ नहीं रहे। मैं और यासीन हूँ इस वक्त, और जो किशन है वो आज आया नहीं है, कल भी उसकी छुट्टी थी, आज भी छुट्टी है, पता नहीं अब उसको क्या हुआ, दो दिन हो गए आ नहीं रहा काम पर। बाकी दो तीन दिन हो गए काम, बस ऐसे ही जा रहा है, इतना मसलन कस्टमर कम ही आ रहे हैं, पता नहीं मौसम ठंडा हो गया इसलिए कि मसलन बाहर जो बादल हुए हैं ना, इस वक्त भी मौसम ठंडा हो गया शायद, इसलिए कस्टमर जो है ना वो कम हो गए हैं। सर्दी होगी ना बाहर, आगे गर्मी हुई थी अब सर्दी होगी। तो फ्रेंड्स, इस वक्त पहुँचे हैं जी पानी लेने के लिए, शॉप का पानी लेने के लिए। कूलर भर के मैं उत्ते बिठाता, कूलर उत्ते रहता, मैं क्या जी छोटी कह रहा मैं वो जाती भरता, फड़ के बह बेचारा फड़ के बैठा। हाँ की है मसला? की है मसला? हेलो फैंस, पढ़ के रख शाबाश। ओ हुण तां ते हुण भरन दे, आ गया भरन दे ही आ। चल फ्रेंड, वाह किधर आ गया? पिंड कित्थे आ? पता हुंदा मैं तां पुछदा जी ना पिंड ना दा सी कि दंदा हटा अगे। वैसे इधर पिंड केड़ा वा? डी प्लाट धुप तो बाबा ही निकली हुई है, इधर बदल हो इधरले पास बदल हो सारे जिन्हें भी है, इधरले पास सूरज फुल निकले हो चली आला। सो फ्रेंड, इस साइड से बादल आ रहे हैं, अल्लाह खैर करे बारिश आ जाए तो कमाल है यार, थोड़ी थोड़ी सी। ओए क्या बात है यार, बड़ा अच्छा सीन है यार, वो सामने मिस्त्री लगे हुए हैं। ये ऐसी बन रही है, डिजाइन बन रहे हैं। सो फ्रेंड, इस वक्त आए हुए थे प्रेस में, ये भी मशीनें काफ़ी बड़ी हुई हैं, यहाँ पे शटर वगैरह बनते हैं सारे, वाह भाई सिस्टम है बड़ा सारा उत्तों का। ये मशीन है एक, यहाँ पे वो जो ना शटर वगैरह बनते होते हैं, और क्या घरों के दरवाजे ये चीज़ें बनती है सारा प्रेस का। सो फ्रेंड्स, शाम का टाइम हो गया जी, और बादल काफ़ी हुए हैं ऊपर, और यहाँ से आपको मुलाकात करवाते हैं मेरे साथ वेली वाम। अस्सलाम वालेकुम। नहीं नहीं नहीं, वो बिजी बंदे आ ना यार, और कोई मसला नहीं, मैंने और कुछ नहीं होता, फिर तू मारदा ना हड्डियाँ वो खो दी। और सुनाओ सेहत तबीयत कैसी? ठीक है, वधिया हो? वधिया। ये हुण मुँह तुहानू पता ही है, पिछली वीडियो किसी ने देखा ही होना, मुँह क्यों परे रखता, समाइल रखनी है, करके दें समाइल, दंद खोल के, दंद खोल के। कराची तो बोल माड़ा, कराची कराची इधर ही बोल, इधर मेरे वाले देख, कराची बोल, इधर तो देखता सही, चल माड़ा यार दोबारा की नहीं नहीं बोल करें, कराची बोलनी नहीं, थले मुँह क्यों करना, उत्तर मुँह करके कहें कह जल्दी हेलो गाइस।
ਟਿਕਟੌਕ ਤੇ ਮਗਰ ਪਿਆ ਹੋਇਆ ਵਾ ਇੱਡੇ ਦੁਖੀ ਗਾਣੇ ਸੁਣਨ ਦਿਆ ਟਿਕਟੌਕ ਤੇ ਬੈਠਾ ਨਹੀਂ ਅਸੀਂ ਨਹੀਂ ਆਉਣਾ ਜੀ ਜਲਦੀ ਗੱਲ ਬਾਰਿਸ਼ ਹੋਣ ਲੱਗੀ ਜਲਦੀ ਗੱਲ ਬਾਰਿਸ਼ ਹੋਣ ਲੱਗੀ ਹਾਏ ਫਰੈਂਡਸ ਕੈਸੇ ਹੋ ਮੇਰਾ ਨਾਮ ਯਾਸੀਨ ਹੈ ਮੈਂ ਗੋਜਰਾ ਕਰ ਰਿਹਾ ਜੀ ਹੁਣ ਕਰਦੇ ਸ਼ੁਰੂ ਆਪਣੀ ਤਫਸੀਰ ਹਾਂ ਹੁਣ ਚੱਕਣ ਲੱਗਿਆ ਪਹਿਲਾਂ ਮੌਸਮ ਖਰਾਬ ਹੈ ਨਾ ਤਾਂ ਕਰਕੇ ਕਾਫੀ ਅਤੇ ਕਹਿੰਦੇ ਸਮਾਨ ਅੰਦਰ ਰੱਖ ਲਉਂਗੇ ਸੋ ਫਰੈਂਡਸ ਮੈਂ ਇਸ ਵਕਤ ਆਇਆ ਹੋਇਆ ਤਾਂ ਜੀ ਘਰ ਕੱਪੜੇ ਬਦਲਣ ਕੇ ਲਈ ਕੱਪੜੇ ਚੇਂਜ ਕਰ ਲਈ ਹੈ ਮੇਰੇ ਸਾਥ ਅਫਰੀਦੀ ਔਰ ਜੇ ਪੀ ਜੇ ਸਫੈਨ ਲਾ ਕ੍ਰਿਕਟ ਖੇਲ ਹੈ ਉਹ ਵਿਜੇ ਰਿਹਾਨ ਸਾਹਿਬ ਖੜੇ ਹੈ ਤੋ ਸਾਈਡ ਪੇ ਬੋਲਿੰਗ ਕੇ ਲਈ ਬੈਦਲਾ ਖੜਾ ਹੈ ਚੱਲ ਕਰਾ ਲਾ ਇੱਕ ਬਾਲ ਇੱਕ ਮਿੰਟ ਰੁਕੀ ਮੈਨੂੰ ਨਾ ਭਾਨੀ ਗੋਲੀ ਕਰਾਈ ਹੈ ਫੜ ਲਈ ਫੜ ਲਈ ਫੜ ਲਈ ਸ਼ਾਬਾ ਚੱਲ ਜਾਓ ਮੈਂ ਚੱਲਾਂ ਸੋ ਫਰੈਂਡਸ ਮੈਂ ਆਇਆ ਤਾਂ ਜੀ ਆਪਣਾ ਜੂਤਾ ਠੀਕ ਕਰਵਾਉਣ ਕੇ ਲਈ ਮੈਨੂੰ ਮਰਾਸੀ ਲੱਭ ਗਿਆ ਇੱਕ ਨਾਲ ਮੇਰੇ ਉਹ ਖੁਦਾ ਨੂੰ ਮਰਾਸੀ ਕਹੀ ਨਾ ਸਾਨੂੰ ਤੇ ਤੂੰ ਆ ਕੇ ਗਾਣ ਕਿੱਦਾਂ ਦੇ ਮਰਾਸੀ ਗਾ ਜੁੱਤੀ ਖਰਾਬ ਹੋ ਗਈ ਦੱਸ ਕਿੱਥੋਂ ਸਵਾਵਾਂ ਵੀ ਜੇ ਸੁਰ ਨਾ ਪਹਿਲੇ ਗਿਆ ਸੀ ਉਹ ਸੁਰ ਦੱਸ ਨਾ ਪਹਿਲੇ ਵਾਲੇ ਨਹੀਂ ਹੁਣ ਯਾਦ ਹੈਗਾ ਇੰਨੇ ਨਹੀਂ ਯਾਦ ਰਹਿੰਦਾ ਪਹਿਲੇ ਵਾਲੇ ਸੁਰ ਤੇਰੇ ਹੋਰ ਸੀਗੇ ਆਹੋ ਪਹਿਲੇ ਹੋਰ ਸੀਗੇ ਉਹ ਸੁਰ ਜੇ ਦੱਸਦਾ ਵੀ ਉਹ ਤਾਂ ਜੀ ਕਿਵੇਂ ਯਾਰ ਇੰਟਰਨੈਸ਼ਨਲ ਲੱਗ ਪਾ ਉਸ ਤਰ੍ਹਾਂ ਕਿੱਦਾਂ ਸੇਟ ਹੋ ਗਿਆ ਚੈਨਲ ਮਾਸ਼ਾ ਅੱਲਾਹ ਬੜਾ ਫਸਟ ਕਲਾਸ ਜਾ ਰਿਹਾ ਜੀ ਤੁਸੀਂ ਦੇਖ ਸਕਦੇ ਹੋ ਕਿ 30 ਦਿਨਾਂ ਦੇ ਵਿੱਚ ਅਸੀਂ ਜਿਹੜਾ ਚੈਨਲ ਜ਼ਿੰਦਗੀ 'ਚ ਪਹਿਲੀ ਦਫਾ ਜਿਹੜਾ ਜੀ ਚੈਨਲ ਮੋਨੇਟਾਈਜ਼ ਕਰਵਾ ਰਹੇ ਹਾਂ ਇੱਕ ਮਹੀਨੇ ਦੇ ਵਿੱਚ ਮੋਨੇਟਾਈਜ਼ ਹੋ ਗਿਆ ਇਹ ਟ੍ਰਿਕ ਅਸੀਂ ਕੋਈ ਨਹੀਂ ਦੱਸਣੀ ਜੀ ਕਿਹੜੀ ਲਾਈ ਆ ਉਹਦੇ ਲਈ ਚਾਚੂ ਹੋਣੀ ਵੀ ਤੇਰੀ ਗੱਲਾਂ ਸੁਣ ਕੇ ਹੈਰਾਨ ਹੋਣਦੇ ਕੀ ਲਵਲੀ ਦਾ ਪਿੰਡ ਜਿਹੜਾ ਚੈਨਲ ਦਾ ਨਾਂ ਆ ਲਵਲੀ ਦਾ ਪਿੰਡ ਉਹਨੂੰ ਜਾ ਕੇ ਸਬਸਕ੍ਰਾਈਬ ਵੀ ਕਰਨਾ ਤੇ ਲਾਈਕ ਵੀ ਕਰਨਾ ਤੇ ਅੱਛਾ ਜਿਹਾ ਕਮੈਂਟ ਵੀ ਕਰਨਾ ਮੁਬਾਰਕ ਹੋਵੇ ਹੁਣ ਚਲੋ ਲਿਆਓ ਫਿਰ ਮਠਿਆਈ ਸਾਡੇ ਕੋਲ ਪੈਸੇ ਵੀਡੀਓ ਚੁੱਕੇ ਪੈਕੇਜ ਲਵਾਉਣ ਜੋਗੇ ਨੂੰ ਮਠਿਆਈ ਖਾਣਾ ਸਵਾਦ ਹੀ ਗਿਆ ਚੈਨਲ ਮੋਨੇਟਾਈਜ਼ ਹੋ ਗਿਆ ਨਹੀਂ ਉਹ ਭਾਈ ਪੈਸੇ ਪੂਸੇ ਮੁੱਕ ਮੁੱਕ ਕੇ ਸਾਰੇ ਹੀ ਯਾਰ ਨਹੀਂ ਹੁਣ ਤੂੰ ਸਾਨੂੰ ਭਾਈ ਮਠਿਆਈ ਉਹ ਭਾਈ ਦੇ ਤੇ ਕਿਤੇ ਕੋ ਮੰਗਦੇ ਆ 5-10 ਰੁਪਏ ਆਹੋ ਬਸ ਕਿਤੇ ਕੋ ਮੰਗਦੇ ਆ 5-10 ਰੁਪਏ ਮਠਿਆਈ ਫੜ ਕੇ ਲਿਆਉਂਦੇ ਆ ਤੂੰ ਇਹ ਦੱਸ ਉੱਧਰ ਦੁਕਾਨ ਤੋਂ ਇੱਧਰ ਕਿੱਦਾਂ ਰਿਹਾ ਪਹਿਲੇ ਤਾਂ ਇਹ ਦੱਸ ਅੱਜ ਤੇ ਫਿਰਦਾ ਤੁਰਦਾ ਇੰਜੋਏ ਕਰ ਰਿਹਾ ਜੀ ਹੋਰ ਮੈਂ ਕੀ ਕਰਨਾ ਬਸ ਹੋ ਗਈ ਗੋਡੇ ਸੱਟ ਦਾ ਦੁਖਣ ਲਾ ਕੇ ਵੀਡੀਓ ਬਣਾ ਬਣਾ ਕੇ ਵੀਡੀਓ ਆ ਗਿਆ ਲਾਰੀਏਟਾ ਮੈਰ ਸਾਹਿਬ ਤੁਹਾਡੀ ਦੁਕਾਨ ਉਹ ਸਾਹਮਣੇ ਇਹ ਮੈਰ ਕੀ ਸ਼ੋਪ ਹੈ ਇਹ ਵਾਲੀ ਬੈਟਰੀ ਵਾਲੀ ਮਿਲਦੀ ਕੋਈ ਸ਼ੈ ਕੋਈ ਨੀ ਤੇ ਹੁਣ ਮੈਨੂੰ ਡੋਲਾ ਯਾਦ ਆਇਆ ਅੱਕ ਗਏ ਆ ਯੂਟਿਊਬ ਤੋਂ ਅੱਗੇ ਹੁਣ ਮੈਨੂੰ ਡੋਲਾ ਯਾਦ ਆਇਆ ਜੋ ਮਰਜ਼ੀ ਕਰੀ ਜਾਈਏ ਯੂਟਿਊਬ ਓਪਨ ਕਰੀਦਾ ਤੇ ਹਸਨ ਹਮੀਦ ਜਿਹੜਾ ਉਹ ਟ੍ਰੈਂਡਿੰਗ ਦੀ ਚੱਲ ਰਹੀ ਹੈ ਉਹਦੀ ਹਰ ਵੀਡੀਓ ਉੱਪਰ ਆ ਰਹੀ ਹੈ ਸਾਡੇ ਪਤਾ ਨਹੀਂ ਕਿਹੜੀ ਚੀਜ਼ ਦੀ ਕਮੀ ਹੈ ਮੈਂ ਨਹੀਂ ਜਾਣਾ ਹਜੇ ਭਾਈ ਚੱਲ ਬੇਟਾ ਰਹਿ ਮੇਰੇ ਤਾਂ ਬੂਟ ਹੋ ਗਏ ਤਕਰੀਬਨ ਰੈਡੀ ਆ ਸ਼ਾਪੇ 'ਚ ਪਾ ਲਿਆ ਮੈਂ ਤਾਂ ਚੱਲਾਂ ਹੋਰ ਦੋ ਵਾਰ ਸੋ ਫਰੈਂਡਸ ਬਾਰਿਸ਼ ਸਟਾਰਟ ਹੋ ਗਈ ਹੈ ਜੀ ਫੁੱਲ ਤੇਜ਼ ਹੋ ਰਹੀ ਬਾਰਿਸ਼ ਸੁਬਹ ਕੇ ਬਾਦਲ ਹੋਏ ਤੇ ਲੱਗਦਾ ਵੀ ਥਾ ਕਿ ਬਾਰਿਸ਼ ਆਏਗੀ ਖਾਣਾ ਲੈਣੇ ਕੇ ਲਈ ਗਿਆ ਤਾ ਵਹਾਂ ਪੇ ਮੇਰੇ ਸਾਹ ਬਹੁਤ ਬੁਰਾ ਹੁਆ ਮੇਰੇ ਸਾਹਮਣੇ ਨਾ ਯਾਨੀ ਕਿ ਉਹ ਬੋਰਡ ਲਗਾ ਹੋਇਆ ਫਲੈਕਸ ਉਹ ਆਇਆ ਸਿੱਧਾ ਆ ਕੇ ਮੇਰੇ ਬਾਜ਼ੂ ਪੇ ਤਾਂ ਲੱਗਾ ਆਇਆ ਹੈ ਸੁਰਤ ਆ ਗਈ ਇੱਕ ਵਾਰੀ ਬਾਕੀ ਕੱਪੜੇ ਸਾਰੇ ਵੀਕ ਗਏ ਹੈ ਕਿਉਂਕਿ ਉਹ ਖਾਣਾ ਲੈ ਕੇ ਆਇਆ ਤਾ ਨਾ ਜੇ ਪੈਂਟ ਆ ਕੇ ਪੈਂਟ ਕੇ ਅੰਦਰ ਵੀ ਹੋਈ ਸੀ ਸ਼ਰਟ ਨੀਚੇ ਸੇ ਸੁਖੀ ਹੋਈ ਹੈ ਉੱਪਰ ਸੇ ਸਾਰੀ ਗਿੱਲੀ ਚਲੋ ਅੱਲਾਹ ਖੈਰ ਕਰੇ ਬਾਰਿਸ਼ ਹੋ ਰਹੀ ਹੈ ਤੋ ਬਾਰਿਸ਼ ਅੱਲਾਹ ਪਾਕ ਰਹਿਮਤ ਵਾਲੀ ਬਾਰਿਸ਼ ਬਰਸਾ ਹੈ ਔਰ ਹਮ ਜਬ ਤੱਕ ਖਾਣਾ ਖਾ ਲੇ ਅੱਲਾਹ ਖੈਰ ਕਰੇ ਬਾਰਿਸ਼ ਹੋ ਰਹੀ ਹੈ ਸੋ ਫਰੈਂਡਸ ਇਹ ਕਾਰ ਚੈੱਕ ਕਰੇ ਜ਼ਰਾ ਯਾਰ ਕਿਆ ਮੋਡੀਫਾਈ ਕਰਵਾਈ ਹੋਈ ਹੈ ਹੋਂਡਾ ਸਿਵਿਕ ਹੈ ਇਸ ਕਾ ਕਲਰ ਮੁਝੇ ਵਾਈਟ ਲੱਗ ਰਿਹਾ ਇਸੇ ਮੋਡੀਫਾਈ ਕਰਵਾ ਕੇ ਰੈੱਡ ਕਲਰ ਮੈਂ ਗਿਆ ਹੋਇਆ ਬੜੀ ਅੱਛੀ ਔਰ ਪਿਆਰੀ ਲੱਗ ਰਹੀ ਹੈ ਯਾਰ ਵੈਸੇ ਰੈੱਡ ਕਲਰ ਅਗਰ ਬਿਲੂ ਮੈਂ ਕਰਤੇ ਤਾਂ ਟਾਰਜ਼ਨ ਲੱਗਣੀ ਸੀ ਰੈੱਡ ਵੀ ਕਲਰ ਵੈਸੇ ਬਹੁਤ ਪਿਆਰਾ ਲੱਗ ਰਿਹਾ
सो फ्रेंड, मैं काफ़ी देर से ये समझ रहा था यार, ये मेरे पीछे जो कार है ना, ये होंडा स्विफ्ट की, ये मॉडिफाई करवाई हुई है, यानी कि इसको ना कलर बाद में किया गया, लेकिन जो इसके ओनर है, मैंने उनसे भी अभी पूछा, मैंने कहा यार अंकल जी, ये कार जो है ये आपने कलर करवाई? वो कहते नहीं नहीं ये ऐसा ही कलर ही पीछे से ही ऐसी ही है, यानी कि जैसे वाइट कलर की नहीं होती वैसी है ये, यानी कि ये रेड कलर में है। बाकी जी सो फ्रेंड्स, आज का ब्लॉग भी यहीं पे करते हैं जी खत्म। वीडियो अच्छी लगी हो तो लाइक करना, शेयर करना अपने दोस्तों के साथ, और हमारा जो यूट्यूब चैनल है लवली मुंडा, इसको जरूर सब्सक्राइब कीजिएगा। फिर मिलेंगे इंशाल्लाह नेक्स्ट ब्लॉग में एक और अच्छी वीडियो के साथ। तब तक के लिए मुझे दीजिए इजाज़त। ओके, अल्लाह हाफिज़। पाकिस्तान जिंदाबाद। थैंक यू गाइज़, शुक्रिया।